ਆਪਾਂ ਨਸ਼ਾ ਨਹੀਂ ਵਿਕਣਾ ਲੱਗਾ ਤੇ ਮੈਂ ਹਫ਼ਤਾ ਵੇਟ ਕਰਦੇ ਤੇ ਕੰਪਲੇਂਟ ਦੀ ਕੋਈ ਕੰਪਲੇਂਟ ਨਹੀਂ ਆਈ ਤੇ ਉਸ ਤੋਂ ਬਾਅਦ ਜਦੋਂ ਮੈਂ ਗਿਆ ਪਿੰਡ ਦੇ ਵਿੱਚ ਮੈਨੂੰ ਬੇਬੇ ਫਿਰ ਕਹਿੰਦੀ ਬੇਬੇ ਕਹਿੰਦੀ ਵੀ ਪੁੱਤ ਸਸਤਾ ਨਸ਼ੇ ਨੇ ਖਾ ਲਏ ਮੈਂ ਕਿਹਾ ਬੇਬੇ ਮੈਂ ਕਿਹਾ ਤੁਸੀਂ ਸਾਰੇ ਚਾਹੁੰਦੇ ਵੀ ਸੁਧਾਰ ਹੋ ਜੇ ਹੈ ਨਾ ਅਸੀਂ ਸਾਰੇ ਚਾਹੁੰਦੇ ਹਾਂ ਕਿ ਭਗਤ ਸਿੰਘ ਜੰਮੇ ਪਰ ਜੰਮੇ ਗਵਾਂਢੀਆਂ ਨੇ ਮੈਂ ਕਿਹਾ ਤੁਸੀਂ ਇਹ ਚਾਹੁੰਦੇ ਹੋ ਵੀ ਹਾਂ ਜਵਾਕ ਸਾਡੇ ਨਸ਼ਾ ਛੱਡ ਦੇਣ ਜਵਾਕ ਸਾਰਾ ਕੁਛ ਸਾਡਾ ਘਰ ਸੁਧਰ ਜੇ ਪਰ ਕੰਪਲੇਂਟ ਬੁਰਾ ਪਵੇ ਮੂਸਿਆ ਮੈਂ ਬੁਰਾ ਪੈਣ ਨੂੰ ਵੀ ਤਿਆਰ ਹਾਂ ਲੋਕ ਸਾਥ ਨਹੀਂ ਦੇ ਰਹੇ ਹਾਂ ਸਾਡੇ ਲੋਕ ਡਰਦੇ ਆ ਮੈਂ ਕਹਿਣਾ ਵੀ ਯਾਰ ਸੱਚ ਦੀ ਹਮਾਇਤ ਕਰੋ ਜੋ ਹੈਗਾ ਹੁਣ ਵੋਟਾਂ ਦੇ ਵਿੱਚ ਕਈ ਬੰਦੇ ਕਹਿਣਗੇ ਯਾਰ ਅਸੀਂ ਬਈ ਵੋਟ ਤਾਂ ਪਾਵਾਂਗੇ ਤੈਨੂੰ ਪਰ ਅਸੀਂ ਖੁੱਲ੍ਹ ਕੇ ਨਾਲ ਨਹੀਂ ਚੱਲ ਸਕਦੇ ਕਿਉਂਕਿ ਫਲਾਣਾ ਸਾਡੇ ਰਿਸ਼ਤੇਦਾਰ ਹੈ ਮੈਂ ਯਾਨੀ ਕਿ ਲੋਕਾਂ ਨੂੰ ਸਮਝਾਉਣ ਮਾ ਗੁਰੂਓ ਇਹ ਵਕਤ ਹੈ ਹੁਣ ਕਿਤੇ ਰਿਸ਼ਤੇਦਾਰ ਜੀ ਚੇਪ ਚੜਾਈ ਜੋ ਮੁੜ ਕੇ ਫਿਰ 5 ਸਾਲ ਮੇਰਾ ਤਾਂ ਮੇਰੇ ਕੋਲ ਤਾਂ ਮੇਰਾ ਕਿੱਤਾ ਹੈਗਾ ਮੇਰੀ ਕੋਈ ਐਡੀ ਮਜਬੂਰੀ ਨਹੀਂ ਸੀ ਪੋਲੀਟਿਕਸ ਮੈਂ ਤਾਂ ਇਸ ਕਰਕੇ ਆਇਆ ਵੀ ਮੈਂ ਢਿੱਡੋਂ ਸਾਫ਼ ਹਾਂ ਮੈਨੂੰ ਯਾਨੀ ਕਿ ਮੇਰਾ ਜੋ ਮੇਰਾ ਦਿਲ ਕਰਦਾ ਹੁੰਦਾ ਮੈਂ ਕਰਦਾ ਹੁੰਦਾ ਸੋ ਵੀ ਮੇਰਾ ਤਾਂ ਕੁਛ ਨਹੀਂ ਜਾਣਾ ਰਹਿਣਾ ਤੁਸੀਂ ਇੱਥੇ ਹੈ ਪਰ ਜੇ ਤੁਸੀਂ ਸੱਚ ਦੀ ਹਮਾਇਤ ਅੱਜ ਨਹੀਂ ਕਰ ਸਕਦੇ ਤਾਂ ਕੱਲ੍ਹ ਨੂੰ ਤੁਹਾਡੇ ਕੋਲ ਕੋਈ ਸੱਚਾ ਬੰਦਾ ਨਹੀਂ ਖੜੂਗਾ ਸਾਰੇ ਇੱਥੇ ਝੂਠੇ ਫਰੇਬੀ ਹੋਏ ਹੋਣਗੇ ਆ ਗੱਲ ਪਰ ਝੂਠੇ ਫਰੇਬੀ ਤੁਸੀਂ ਗੱਲ ਕਰਦੇ ਹੋ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੋਸ਼ ਲਾਉਂਦਾ ਹੈ ਉਹ ਕਾਂਗਰਸ ਨੂੰ ਕਹਿ ਦਿੰਦਾ ਹੈ ਕਾਂਗਰਸ ਵਾਲੇ ਅਕਾਲੀ ਦਲ ਨੂੰ ਕਹਿ ਦਿੰਦੇ ਆਮ ਆਦਮੀ ਪਾਰਟੀ ਦੋਨਾਂ ਨੂੰ ਦੋਸ਼ੀ ਠਹਿਰਾਈ ਜਾਂਦੀ ਹੈ ਮੈਂ ਮੇਰਾ ਕਦੇ ਬਿਆਨ ਸੁਣਿਆ ਹਾਂ ਮੈਂ ਝਾੜੂ ਵਾਲਿਆਂ ਤੇ ਮਾੜਾ ਮੋਟਾ ਲਾਉਣਾ ਪਰ ਉਹ ਮੈਂ ਫੈਕਟ ਦੱਸਦਾ ਬਾਈ ਮੈਂ ਉਹਨਾਂ ਭੰਡੀ ਪ੍ਰਚਾਰ ਨਹੀਂ ਕਰਦਾ ਅੱਜ ਤੱਕ ਮੈਂ ਭਗਵੰਤ ਮਾਨ ਸਾਹਿਬ ਦੇ ਖਿਲਾਫ ਕਦੇ ਕੋਈ ਸ਼ਬਦ ਨਹੀਂ ਬੋਲਿਆ ਮੈਂ ਮਾੜਾ ਨਹੀਂ ਕਹਿੰਦਾ ਕਿਸੇ ਨੂੰ ਮੈਂ ਇਹ ਨਹੀਂ ਕਹਿੰਦਾ ਵੀ ਕੋਈ ਮਾੜਾ ਯਾਰ ਇਹ ਗੰਦੀ ਰਾਜਨੀਤੀ ਭੱਦੀ ਰਾਜਨੀਤੀ ਅੱਜ ਤੱਕ ਲੋਕ ਉਹਨਾਂ ਨੂੰ ਕਹੀ ਜਾਂਦੇ ਵੀ ਸ਼ਰਾਬ ਪੀਂਦੇ ਮੇਰੇ ਕਦੇ ਵੀ ਮੈਂ ਉਹਨਾਂ ਨੇ ਕਦੇ ਕਿਸੇ ਦਾ ਮੈਂ ਕ੍ਰਿਕਟਰ ਐਸੋਸੀਏਸ਼ਨ ਕਰਨਾ ਹੀ ਨਹੀਂ ਚਾਹੁੰਦਾ ਕਿਉਂਕਿ ਮੈਥੋਂ ਵੱਡੇ ਆ ਸਾਰੇ ਪਰ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਭਾਈ ਦਿੱਲੀ 'ਚ ਆਹ ਹੋ ਰਿਹਾ ਪਰ ਸ਼ਰਾਬ ਪੀਣ ਵਾਲਾ ਕੀ ਮੁੱਖ ਮੰਤਰੀ ਬਣ ਸਕਦਾ ਆ ਯਾਰ ਮੈਨੂੰ ਇੱਕ ਗੱਲ ਦੱਸੋ ਮੈਂ ਇਸ ਚੀਜ਼ ਤੋਂ ਕੰਪਲੀਟਲੀ ਮੈਨੂੰ ਇਹ ਗੱਲ ਬੁਰੀ ਲੱਗਦੀ ਕਿਸੇ ਦੀ ਨਿੱਜੀ ਜ਼ਿੰਦਗੀ ਹੈ ਹਾਂ ਸ਼ਰਾਬ ਪੀ ਕੇ ਜੋ ਪਬਲਿਕ ਪਲੇਸ 'ਤੇ ਖੁੜਦੂ ਪਾਉਂਦਾ ਹੈ ਨਾ ਖੜਿਆ ਨਹੀਂ ਜਾਂਦਾ ਉਹ ਗੱਲ ਮਾੜੀ ਸ਼ਰਾਬ ਨੂੰ ਯਾਰ ਹੁਣ ਸਾਰੇ ਪੀਂਦੇ ਨੇ ਸ਼ਰਾਬ ਜੇ ਹੁਣ ਮੈਂ ਕਹਾਂ ਮੈਂ ਕਦੇ ਅੱਜ ਤੱਕ ਪੀਤੀ ਨਹੀਂ ਤਾਂ ਮੈਂ ਝੂਠ ਬੋਲਦਾ ਇਹ ਸਾਰੇ ਪੀਂਦੇ